ਚੌਥਾ ਨਾਰਾ ਹੈ ਦਰੀ ਪੰਜਵਾਂ ਆਖਣ ਦੀ ਲੋੜ ਹੀ ਕੋਈ ਨਹੀਂ, ਹੱਥ ਖੜਾ ਕਰਕੇ ਬੋਲੋ ਨਾਰਾ ਹੈ ਦਰੀ ਹੁਸੈਨੀਅਤ ਹੁਸੈਨੀਅਤ ਯਜ਼ੀਦੀਅਤ ਅਹਿਲ ਬੈਤ ਦੁਸ਼ਮਨ ਤਲਾਨਤ ਪੜੋ ਸਲਵਾਤ ਪੁੱਛੋ ਆਵਾਜ਼ ਨਾਲ। ਲਾਲਾ ਜੀ ਥੋੜ੍ਹਾ ਜਿਹਾ ਇਹਦਾ ਆਵਾਜ਼ ਤਾਂ ਵਧਾਓ ਵਧਾਓ ਨਾ ਵਧਿਆ ਨਹੀਂ ਨਾ ਤੁਸੀਂ ਇਵੇਂ ਪਿਆ ਦਿਓ ਵੱਧ ਗਏ ਵਧਾਓ। ਇਜਾਜ਼ਤ ਜੀ ਨੌਕਰੀ ਸ਼ੁਰੂ ਕਰੀ ਦੁਆ ਕਰਦਾ ਮੌਲਾ ਕਾਇਨਾਤ ਬਾਨੀਆਂ ਦੀ ਮਿਹਨਤ ਕਬੂਲ ਫਰਮਾਵੇ, ਸਖੀ ਮਾਮ ਹੁਸੈਨ ਤਮਾਮ ਹਾਜ਼ਰੀਨ ਦੀ ਹਾਜ਼ਰੀ ਇਬਾਦਤ ਵਿੱਚ ਸ਼ੁਮਾਰ ਫਰਮਾਵੇ। ਹੁਕਮ ਆਈ ਹਾਜ਼ਰੀ ਹੋ ਗਈ ਇਬਾਦਤ ਵਫਾ ਹੋ ਗਿਆ ਤੁਹਾਡੀਆਂ ਜ਼ਿਆਰਤਾਂ ਦਾ ਸ਼ਰਫ ਹਾਸਿਲ ਹੋ ਗਿਆ। ਬਾਈ ਤਾਰਿਕ ਹਜ ਸਾਹਿਬ ਦਾ ਹੁਕਮ ਆਈ, ਬਾਈ ਖਾਲਿਦ ਦਾ ਹੁਕਮ ਆਈ ਤੁਹਾਡੀਆਂ ਜ਼ਿਆਰਤਾਂ ਦਾ ਸ਼ਰਫ ਹਾਸਿਲ ਹੋ ਗਿਆ। ਮੇਰਾ ਦਿਲ ਚਾਹੁੰਦਾ ਮੈਂ ਆਪਣੀ ਨੌਕਰੀ ਦਾ ਆਗਾਜ਼ 4 ਸਤਰਾਂ ਤੋਂ ਕਰਾਂ। ਤਵਜੋ ਇਹ ਸਰੇਕੀ ਅਦਬ ਦੇ ਮੈਂ 4 ਮਿਸਰੇ ਪੜ੍ਹਦਾ ਕਿਉਂਕਿ ਇਹ ਮੇਰਾ ਘਰ ਮੇਰਾ ਵਤਨ, ਕੋਈ ਜ਼ਾਕਰੀ ਨਹੀਂ ਮਨਵਾਉਣੀ, ਸਿਰਫ ਦੁਆ ਵਾਸਤੇ ਸਬਕ ਸੁਣਾਉਣ ਵਾਸਤੇ ਹਾਜ਼ਰ ਹੋਇਆ। ਜਿਹੜੇ ਜ਼ਿਕਰ ਵਿੱਚ ਆਪ ਖੁਦਾ ਹੁੰਦਾ ਹੈ ਉਹਦਾ ਸਿੱਲਾ ਪੁੱਛਦੇ ਕਿਆ ਹੁੰਦਾ ਹੈ। ਮਿਹਰਬਾਨੀ ਕੇ ਬਾਤੋ ਲਿਲ ਮੁਤਕੀਨ ਸਲਾਤੁ ਵਸਲਾਮ ਅਲਾ ਅਸ਼ਰਫਿਲ ਅੰਬੀਆ ਵਲ ਮੁਰਸਲੀ ਨਾਰਾਏ ਹੈਦਰੀ ਅਲਜੀ ਕੀ ਲਾਉ ਫੀ ਸ਼ਾਉਨੇ ਵਮ ਅਰਸਲਨਾ ਕੈਲਾ ਰਹਿਮਤ ਲਿਲਨਾ ਅਲਮੀਨ ਬਿਸਮਿਲ੍ਲਾ ਬਿਸਮਿਲ੍ਲਾਹ ਪੜ੍ਹ ਕੇ ਜ਼ਿਕਰ ਕਰਤਾ ਹੈ ਬਿਸਮਿਲ੍ਲਾਹ ਕੀ ਬਕਾਓ ਕੇ ਲੀਏ ਯੇ ਘਰ ਹੁਆ ਤਬਾ ਬਿਸਮਿਲ੍ਲਾਹ ਵਾਲੇ ਘਰਾਨੇ ਕੋ ਜ਼ਿੰਦਾ ਉਹਨੇ ਦੋ ਬੰਦੇ ਮਜਲਿਸ ਹੁਸੈਨ ਚ ਨਹੀਂ ਰੋਂਦੇ। ਪਹਿਲਾ ਬੰਦਾ ਉਹ ਨਹੀਂ ਰੋਂਦਾ ਜਿਹਨੂੰ ਇਹ ਪਤਾ ਨਹੀਂ ਜੋ ਅਲੀ ਦੀ ਧੀ ਦੇ ਬੁਰਕੇ ਦੀ ਇੱਜ਼ਤ ਕਿਤਨੀ ਹੈ। ਦੂਜਾ ਬੰਦਾ ਉਹ ਨਹੀਂ ਰੋਂਦਾ ਜਿਹਨੂੰ ਇਹ ਪਤਾ ਨਹੀਂ ਜਿਹੜੀ ਬਾਬੇ ਨਾਲ ਕੜਾ ਨਾਈ ਬੋਲੀ 9 ਲੱਖ ਬਦਮਾਸ਼ ਚ ਕਿਵੇਂ ਆਦੀ ਰਹੀ ਹੈ। ਮੈਂ ਬਾਗੀ ਦੀ ਨਹੀਂ, ਮੈਂ ਨਮਾਜ਼ੀ ਦੀ ਭੈਣ ਹਾਂ। ਕਿਆ ਬਾਤ ਹੈ ਬਈ ਤੁਹਾਡੇ ਸੁਣਨ ਦੀ। ਜਿਹੜੀ ਆਦੀ ਆਈ ਚਾਦਰੀ ਮੇਰੀ ਲੁੱਟੀ ਵੇ ਫਿਰਾਈ ਮੇਰੇ ਮਰੀ ਵੇ ਨ ਸਕੀ ਭੈਣੀ ਮੈਂ ਰੋਵਣੀ ਮੈਂ ਕੁ ਨਹੀਂ ਦੇਂਦੇ। ਕਈ ਦੇਰ ਲੱਗਦੀ ਏ ਤੇਰੇ ਪਿੰਨਣ ਤੇ ਗੁਲਾਮ ਬਸ ਬਿਰਾ ਇੱਥੇ ਆ ਬੈ ਆ ਇੱਥੇ ਆ ਬੈ। ਜਿਹੜੀ ਬੀਬੀ ਆਦੀ ਆਈ ਵਸਦਾ ਤਾਂ ਸੋਹਣਾ ਪਿਆਵੇਂ ਗਾਇ ਬਦ ਨਜ਼ਰੇ ਦੀ ਨਜ਼ਰ ਲੱਗ ਗਈ ਵੇ ਮੇਰਾ ਉਮਰ ਦਾ ਮਹਿਮਾਨ ਵੀ ਨੂੰ। ਕਿਆ ਬਾਤ ਹੈ ਬਾਈ ਜੀ ਆਖਾਂ ਰੋਮਣ ਦੀ ਪਰ ਮਿੰਨਤਾਂ ਨਹੀਂ ਆਉਂਦੀਆਂ। ਆਈ ਕਾਤਲ 34 ਸਾਲਾਂ ਦਾ ਮਕਤੂਲ ਫਕਤ 6 ਮਾਹ ਦਾ ਜ਼ਾਲਿਮ ਨੇ ਇਹੋ ਜਿਹਾ ਤੀਰ ਚਲਾਇਆ ਹੈ ਹੱਥ ਜਿਗਰ ਤੇ ਆ ਗਿਆ ਹਾਏ। ਜ਼ਾਲਿਮ ਨੇ
यो जिया तीर चलाया है हाथ जिगर ते आ गया। जी जी मैं नौकर हूं, अगली सतर तू बर्दाश्त ही ना कर सकते। जालिम ने यो जिया तीर चलाया है हाथ जिगर ते आ गया। बीबी आदि मेरी हसरत आई ओए बोलियां बोले तै मार तीर कजादा ओ तैनू कबर दे विच मैं माफ न करसा आया वैन असगर दी। बंद हो गया तेरा स्पीकर। जेड़ी आदि आई जालिमा मेरी झोली दी रौनक वंजाई है। क्या बात है, केड़ी कबूलियत आली मजले से। एक बंद भी पढ़ा। कर बल्दी बल्दी रेत उते उठे असगर को दफना के बहु औखा आया भेण देखे हमेशा बदन दे जखाम जखाम लुका सदके सदके बहु रुन भेण दी चादर को गल पुत्र बीमार गुला गे सैयदा दे उठी दे सजाद मैं मुक गया पुत्रा दिया लाशा। करो मातम करो मातम। रोमांडे केरी सोनी मुकान है गुलाम बाज बिरा अंग्रेज रेटर लिखदा जी जी कर बल्दी बल्दी रे तू ते उठे असगर को दफना के बहु औखा आया भेण देखे हमेशा बतन दे जखाम जखाम ओ बहु रुन भेण दी चादर को गल पुत्र बीमार आधा बैठे उठी देख सज्जाद मैं मुक गया पुत्रा दिया लाशा। हाय अंग्रेज लिख दे वो आदे अगर सैन दी जोड़ी ना ना होंदी हुसैन बादशाह दा कतल छुप जावया। जिथू जिथू मेरी सैन दी जोड़ी लंघदी गई है ना लोग यजीद ते लानत कर दे गए अदन करबला जंग नहीं हुई जुल्म होए। मुल्तान आले तुहाडे रोवण दे दा लफसा दा यजीद कुत्ते इनाम तकसीम कीते ना भाई जान हुरमिल बगैरत सिक्कियां दी झोली भर के घर आए अम्मा जंग जित आया माँ कण थपिए जवाना में कहीं जवान नु मारा होशिया बंदा रेदा मेरे पास बैठो वे रात बिस्तर ते रोसी मेरी नीति हुई नमाज है जवान हमें कहीं जवान नु मारा होशिया आदे अम्मा जे को मैं मारा ना हुने गरीबा का काफला गली चू लंघदा पे मैं तो कुड़ी खैसा। थोड़ी देर बाद गरीबा का काफला गली चू लंघे पहली सारा ही शबीर सरदार दी अली अकबर दे सारा अली सांग भाई जान शहजादे दे सारा अली सॉन्ग माँ दी इसनों माराई नहीं अम्मा हूने लंघसी। थोड़ी देर बाद अंगल का इशारा करके आते अम्मा मैं उसनों मारा जिंद मूँह च माँ का ताज़ा दुध पिया बांधा है। सदके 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 गो कमीने दी माई इसके पास देखिया दिए लख दी लाना थी मेरे दुध की तो इन की दिए तो माँ को माँ ही ना छड़ सकता उसी। वाह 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 ये तमाकू
ਮਾਂ ਹੀ ਨਾ ਸੜ ਸਕਦਾ ਸੀ। ਅੱਜ ਸੁਣ ਮੈਂ ਸਾਹਿਬ, ਜ਼ਿੰਦਗੀ ਦਾ ਕੋਈ ਪਤਾ ਨਹੀਂ, ਹੋ ਸਕਦਾ ਮੇਰੀ ਆਖਰੀ ਹੋਵੇ ਜਾਂ ਕਿਸੇ ਜ਼ਦਾਰ ਦੀ ਆਖਰੀ ਹੋਵੇ। ਵਤਨ ਵਾਲੇ, ਜਿਹੜੀ ਅਸਗਰ ਦੀ ਮਾਂ ਹੈ ਨਾ ਮੇਰੀ, ਸੈਣ ਰਬਾਬ, ਮੈਂ ਇਸੇ ਸੈਣ ਦਾ ਜ਼ਾਕਿਰ ਹਾਂ। ਇਹ ਮੇਰੇ ਇਮਾਮ ਦੀ ਉਹ ਨੂੰਹ ਹੈ ਜਿਹਦੇ ਕਮਰੇ ਦੇ ਰੋਸ਼ਨਦਾਨ ਅਲੀ ਬਾਦਸ਼ਾਹ ਖੁਦ ਬੰਦ ਕਰਦੇ ਆ। ਹਸਨ ਬਾਦਸ਼ਾਹ ਫਰਮਾਵੇ ਨਾ, ਬਾਬਾ ਸਾਨੂੰ ਹੁਕਮ ਦਿਓ ਆ, ਅਸਾਂ ਬੰਦ ਕਰੀਆ। ਮੇਰੇ ਇਮਾਮ ਦੀਆਂ ਅੱਖਾਂ ਵਸੇ ਨਾ, ਫਰਮਾਵੇ ਨਾ, ਮਤਾਂ ਤੁਸਾਂ ਦੇਰ ਲਾਓ ਤੇ ਧੂੜ ਉੱਡ ਕੇ ਮੇਰੀ ਨੂੰਹ ਦੇ ਚਿਹਰੇ ਤੇ ਬੰਦ ਪੋਵੇ। ਵਾਹ ਬਾਈ ਵਾਹ, ਵਾਹ ਬਾਈ ਵਾਹ, ਧੂੜ ਉੱਡ ਕੇ ਹਾਜੀ ਸਾਹਿਬ ਮੱਤਾਂ ਮੇਰੀ ਨੂੰਹ ਦੇ ਚਿਹਰੇ ਤੇ ਵੰਜ ਪੋਵੇ। ਜਿਹੜੇ ਬੇਔਲਾਦ ਬੈਠੇ ਝੋਲੀ ਚਾਹ ਬੋ, ਇੱਕ ਦੁਆ ਮੰਗਦਾ ਮੇਰੇ ਨੌਜਵਾਨ ਭਰਾ, ਮੇਰੀਆਂ ਪਰਦਾਦਾਰ ਮਾਵਾਂ ਭੈਣਾਂ, ਮੇਰੀਆਂ ਮੁਰਸ਼ਦਾਦੀਆਂ, ਇੱਕ ਦੁਆ ਮੰਗਦਾ ਆਮੀਨ ਜ਼ਰੂਰ ਖਾਏ ਬਾਈ ਜਾਨ, ਦੁਆਈ ਆ ਪਿਆ ਮੰਗਦਾ ਸ਼ਾਲਾ ਕਹਿ ਮਾਂ ਦਾ ਝੋਲੀ ਵਾਲਾ ਨਾ ਮਰੇ। ਅਗਰ ਮਰਦਾ ਪਿਆ ਹੋਵੇ ਨਾ ਉਹ ਬੋਲ ਤਾਂ ਸਕਦਾ ਨਹੀਂ, ਤੁਰ ਤੁਰ ਮਾਂ ਦੁੜਦਾ ਮਾਂ ਮੂੰਹ ਚੁੰਕਿਆ ਦੀ ਕਈ ਸ਼ਮਕਦਾ ਹੈ, ਮੇਰਾ ਬੋਲੀ ਨਾ ਬੁਲੇਂਦਾ ਬਛੜਾ। ਸਦਕੇ ਜਾਵਾਂ, ਸਦਕੇ ਜਾਵਾਂ, ਕਿਆ ਬਾਤ ਹੈ। ਲੱਥਾ ਬੈਠਾ ਤੇ ਆਦਾ ਬੈਠਾ ਲੋਕੋ, ਹੁਣ ਮੈਂ ਗਰੀਬ ਹਾਂ। ਅੱਲਾਹ ਦੀ ਕਾਇਨਾਤ ਮੇਰੇ ਇਮਾਮ ਦੀ ਗੁਰਬਤ ਦਾ ਹੋਕਾ ਸੁਣੇ, ਜਿਵੇਂ ਪੀਂਗੇ ਛੇ ਮਹੀਨੇ ਦੇ ਪੁੱਤਰ ਸੁਣੇ, ਇਹਨੇ ਕਹਿ ਨਹੀਂ ਸੁਣਾ। ਦਰਜਾਤ ਬੁਲੰਦ ਹੋਵੇ ਨੇ ਮੇਰੇ ਉਸਤਾਦ ਸੁਲਤਾਨ ਉਲ ਜ਼ਾਕਰੀਨ ਬਾਬਾ ਸੈਯਦ ਸਾਬਿਰ ਹੁਸੈਨ ਸ਼ਾਹ। ਬਾਬਾ ਮਰੂਮ ਪੜਦਾ ਪੀਂਗੇ ਦੀਆਂ ਲਾਵਾਂ ਨੱਪ ਕੇ ਜ਼ਮੀਨ 'ਤੇ ਆਏ। 4 ਸਾਲ ਦੀ ਭੈਣ ਕੋਲ ਆ ਕੇ ਦੀ ਹੈ ਅਸਗਰ, ਰੇਤ ਗਰਮ ਨਹੀਂ ਤਸੱਲਾ ਭੱਲੇ ਨਵਾਜ਼ ਹੈ, ਇਸ 'ਚ ਕੋਈ ਸ਼ੱਕ ਨਹੀਂ, ਰੇਤ ਗਰਮ ਹੈ। ਸੁਣਨਾ ਬਾਬਾ ਗਰੀਬ ਨਹੀਂ ਬੈਠਾ ਸੜੇਂਦਾ। ਸਦਕੇ ਜਾਵਾਂ, ਬਾਬਾ ਗਰੀਬ ਨਹੀਂ ਬੈਠਾ ਸੜੇਂਦਾ, ਗੋ 6 ਮਹੀਨਿਆਂ ਦਾ ਹਾਂ ਤਾਂ ਮੈਂ ਵੀ ਅਲੀ। ਮੈਣ ਮਿੰਨਤ ਲਾ, ਇੱਕ ਦਫ਼ਾ ਬਾਬੇ ਕੁਆਕ ਖੈਮੇ ਚਾਵੇ, ਮਾਸੂਮਾ ਸੈਨ ਟੁਰੀ ਫੁੱਫੀ ਦੇ ਕੋਲ ਆਈ, ਫੁੱਫੀ ਇੱਕ ਦਫ਼ਾ ਬਾਬਾ ਬੁਲਾ ਦੇ। ਮੇਰੀ ਸੈਨ ਫਰਮਾਇਆ, ਅੰਮਾ ਫਿਜ਼ਾ ਜੀ ਲੱਗੀ ਵੰਜ ਮੇਰੇ ਗਰੀਬ ਭਰਾ ਕੁਆਕ, ਇੱਕ ਵਾਰੀ ਖੈਮੇ ਚਾ। ਆ ਬਜਦੀ ਸ਼ਹਜ਼ਾਦੀ ਟੁਰੀਏ, ਦਰਜਾਤ ਬੁਲੰਦ ਮੈਂ ਡਾਡੇ ਭੱਟੀ ਸੁਲਤਾਨ ਦੇ ਉਹ ਫਰਮਾਉਂਦੇ ਹਨ, 7 ਕਦਮਾਂ ਦੇ ਫਾਸਲੇ 'ਤੇ ਆ ਖੜੀਏ, ਦੋਵੇਂ ਹੱਥ ਮੱਥੇ 'ਤੇ ਰੱਖ ਕੇ ਆਦੀਏ, ਹੁਸੈਨ ਕਬਜ਼ੈ ਜ਼ੁਲਫਕਾਰ ਤੂੰ ਮੇਰੇ ਮਾਂ ਮੱਥਾ ਚਾਹੇ। ਫਰਮਾਉਂਦੇ ਜੀ ਅੰਮਾ। ਬੀਬੀ ਆਦੀ ਜਿਵੇਂ ਲਜਪਾਲੀ ਕੀਤੀ ਮਾਂ ਸੱਡਈ, ਅੱਜ ਖੈਮੇ ਇਵੇਂ ਆ ਜਿਵੇਂ ਮਦੀਨੇ ਮਾਂ ਜ਼ਹਰਾ ਸੱਡੀਆ 'ਤੇ ਆਉਂਦਾ ਹੁੰਦਾ। ਅੰਮਾ ਜ਼ਖਮੀ ਡਾਡਾ, ਅੰਮਾ ਉੱਠ ਨਾ ਸਕਦਾ, ਅੱਛਾ ਮਾਂ ਦਾ ਪੀਆਂ। ਮੇਰਾ ਇਮਾਮ ਉੱਠਿਆ ਭੈਣ ਦੇ ਕੋਲ ਆਏ, ਭੈਣ ਕਿਉਂ ਸੱਡੀ? ਬੀਬੀ ਦੀ ਮੇਰੀ ਕਿ ਜ਼ਰੂਰਤ ਜਾਣਨੀ ਆ, ਤੇਰਾ ਔਖਾ ਵੇਲਾ, ਮੈਂ ਨਹੀਂ ਸੱਡਾ, ਧੀ ਸੱਡੀ। ਬਚੜਾ ਕਿਉਂ ਸੱਡੇ ਬਾਬਾ? ਜਿਹੜੇ ਵੇਲੇ ਦਾ ਗੁਰਬਤ ਦਾ ਹੋ ਕੜੀ ਤਵੇ ਨਾ, ਅਸਗਰ ਪੀਂਗੇ ਚ ਆਰਾਮ ਨਹੀਂ ਕਰਦਾ। ਉੱਥੇ ਜਿੱਥੇ ਛੋਟਾ ਪੁੱਤਰ ਰੇਤ 'ਤੇ ਸੁੱਤਾ ਪਿਆ, ਕਿਉਂ ਮੇਰਾ ਲਾਲ? ਬਾਬਾ ਮੇਰੇ ਹੁੰਦਿਆਂ ਗੁਰਬਤ ਦਾ ਹੋਕਾ ਦਿੱਤਾ ਵੇ। ਬਾਬਾ ਮੈਨੂੰ ਲੈ ਚੱਲ ਮੈਦਾਨ, ਇਹੋ ਲਫ਼ਜ਼ ਸੀ ਜਿਸ ਵਾਸਤੇ ਮੈਂ ਮਿਹਨਤ ਪਿਆ ਕਰਦਾ, ਮੈਨੂੰ ਲੈ ਚੱਲ ਮੈਦਾਨ। ਸੈਯਦ ਅਤੇ ਕਿਆ ਕਰਸੇ, ਪਾਣੀ ਮੰਗਸਾਂ ਕਿਵੇਂ ਮੰਗਸੇ, ਜਿਵੇਂ ਤੇਰੀ ਮਾਂ ਹੱਕ ਮੰਗਿਆ। ਕਲੇਜਾ ਕਿਸੇ ਦਾ ਵੀ ਪੱਥਰ ਤਾਂ ਨਹੀਂ ਆਉਂਦਾ, ਜਿਵੇਂ ਤੇਰੀ ਮਾਂ ਹੱਕ ਮੰਗਿਆ ਈ। ਅਸਗਰ ਦੀ ਮਾਂ, ਮੈਨੂੰ ਅਸਗਰ ਤਿਆਰ ਕਰ ਲੇ। ਮੇਰੀ ਸੈਣ ਬਾਈ ਗੁਲਾਮ ਬਾਸ ਖੈਮੇ 'ਚ ਗਹਿਣ ਆਈ, ਖੁਸ਼ਕ ਵਾਲਿਆਂ 'ਚ ਕੰਘੀ ਬੈਠੀ ਰਹਿੰਦੀ ਹੈ, ਮੂੰਹ ਚੁਮਕਿਆ ਦੀ ਅਸਗਰ ਅੱਜ ਮੇਰਾ ਪੇਕਾ ਵਤਨ ਹੁੰਦਾ, ਤੈਨੂੰ ਤਸਾ ਨਾ ਟੋਰਾ। ਮੈਂ ਰੇਖੀ ਛੋਟੀ ਜਿਹੀ ਬਾਈ ਜਾਨ ਜੰਗੀ ਵਰਦੀ, ਛੋਟੀ ਜਿਹੀ ਕੱਪੜੇ ਦੀ ਢਾਲ, ਛੋਟੀ ਜਿਹੀ ਕੱਪੜੇ ਦੀ ਤਲਵਾਰ ਲਾ ਕੇ, ਵਤ ਮੇਰੀ ਸੈਣ ਚਾਦਰ ਦਾ ਇੱਕ ਲੜ ਜੁਦਾ ਕਰਕੇ ਬੱਚੜੇ ਨੂੰ ਇੰਝ ਕਰਕੇ ਪੱਟੀ ਵਧੀ।
ਦੇਦਾ ਬੈਠਾ ਤੇ ਤੇਰੀ ਅੱਖ ਦਾ ਜ਼ਾਮਿਨ। ਲਾਲਾ ਜੀ ਦੂਜਾ ਲੜ ਜੁਦਾ ਕਰਕੇ ਅਸਗਰ ਨੂੰ ਇੰਜ ਪੱਟੀ ਬੱਧੀ ਸੀ, ਦੇਖ ਸਨ ਤਾਂ ਬਿਸਤਰ ਤੇ ਰੋਸੇ। ਤੀਜਾ ਲੜ ਜੁਦਾ ਕਰਕੇ ਉਹ ਮੇਰੀਆਂ ਮਾਵਾਂ ਮੇਰੀਆਂ ਭੈਣਾਂ ਅਸਗਰ ਨੂੰ ਇੰਜ ਕਰਕੇ ਪੱਟੀ ਬੱਧੀ ਸੀ। ਤੇਰੀ ਅੱਖ ਦਾ ਜ਼ਾਮਿਨ ਅਜਨੀ ਤੀ ਬੈਠਣ ਦਾ ਕਜ਼ਾ ਨਾ ਸੀ, ਖੈਮੇ ਤੋਂ ਬਹਿਰ ਗਿਣ ਆਈਏ ਸ਼ਬੀਰਾ ਦਾ ਡੇ ਅਸਗਰ, ਮੇਰੀ ਸੈਣਾ ਦੀ ਆਦੀ ਭਈਵਾਲ ਭੈਣ ਕੋ ਸਾਡ, ਆਦੀ ਭਈਵਾਲ ਭੈਣ ਆ ਗਈ ਹੈ, ਇੱਥੇ ਸੈਣ ਖੜੀ ਹੈ, ਇੱਥੇ ਸ਼ਬੀਰ ਖੜਨ, ਇੱਥੇ ਮੇਰੀ ਸੈਣ ਅਸਗਰ ਦੀ ਮਾਂ, ਛੇ ਮਹੀਨੇ ਦਾ ਪੁੱਤਰ ਚਾਹ ਕੇ ਇੱਕ ਹੱਥ ਨਾਲ ਇੱਕ ਅੰਗਲ ਨਾਲ ਚਾਰ ਸਾਲ ਦੀ ਧੀ। ਲਾਲਾ ਜੀ ਪੜ੍ਹਨਾ ਮੈਂ ਪਿੰਨਣਾ ਤੁਸੈਂ, ਅਸਗਰ ਕੀਤਾ ਸ਼ਬੀਰ ਦੇ ਹਵਾਲੇ, ਮਾਸੂਮਾਂ ਦਾ ਹੱਥ ਨੱਪ ਕੇ ਮੁਸਾਫਰ ਸ਼ਾਮ ਸੈਣ ਦੇ ਹੱਥ ਰੱਖ ਕੇ ਆਦੀ, ਅੱਜ ਦੇ ਬਾਅਦ ਮੇਰੇ ਸਹਿਦਾਂ ਨਾਲ ਰਿਸ਼ਤੇ ਮੁੱਕ ਗਏ। ਸਦਕੇ ਜਾਵਾਂ, ਮਰਹਬਾ ਮਰਹਬਾ, ਤੇਰੇ ਮਜ਼ਹਬ ਵਿੱਚ ਮਾਤਮ ਜਾਇਜ਼ ਹੈ, ਅੱਜ ਦੇ ਬਾਅਦ ਮੇਰੇ ਸਹਿਦਾਂ ਨਾਲ ਰਿਸ਼ਤੇ ਮੁੱਕ ਗਏ। ਤ੍ਰੈ ਰਾਤੀ ਦਾ ਜਗਰਾਤਾ ਵੀ ਹੈ, ਅੱਜ ਆਇਆ ਸਿੰਧ ਚੋਂ, ਭਾਈ ਜਾਨ ਨੇ ਹੁਕਮ ਨੀਤੇ ਹਾਜ਼ਰ ਥੀ ਗਿਆ, ਕੋਸ਼ਿਸ਼ ਪੂਰੀ ਖੜਾ ਕਰਦਾ ਜੋ ਹਰ ਆਜ਼ਾਦਾਰ ਦੀ ਅੱਖ ਵਸੇ। ਇੱਜ਼ਤ ਵਾਲੇ ਮੋਮਨੋ, ਮੇਰੇ ਇਮਾਮ ਪੁੱਤਰ ਗੁੱਚਾ ਹੈ, ਚੰਦ ਕਦਮ ਚੈਨ ਜੇ ਦਮ ਨੂੰ ਛੁਕੀਏ, ਪਿੱਛੇ ਡਿੱਠਾ ਨੇ ਅਸਗਰ ਦੀ ਮਾਂ, ਪਿਆਰਾ ਹੀ ਬਲਾ ਖਿਨ, ਬਾਕਿਰ ਪੋਤਰਾ ਡੇਨਾ, ਸਵਾਰੀ ਡੇਨਾ, ਅਸਗਰ ਨੂੰ ਲੈ ਕੇ ਪੇਕੇ ਟੁਰਮਨ ਕਦਾ, ਜਵਾਨੀ ਚੜਪੋ ਸੀ ਆ, ਦਰਬਾਰ ਜਾਣਨ ਬਾਜ਼ਾਰ ਜਾਣਨ ਮੇਰੀਆਂ ਭੈਣਾਂ ਜਾਣਨ। ਬਾਈ ਸਿਕੰਦਰ ਸੁਣ ਸੇ ਮੇਰੀ ਸੈਣ ਦਾ ਜਵਾਬ, ਮੇਰੀ ਸੈਣਾ ਦੀ ਇਹ ਕੋਈ ਅਕਬਰ ਤੋਂ ਚੰਗਾ ਹੈ, ਲੱਖ ਅਸਗਰ ਹੋਵਣ ਤੇਰੀ ਜੁੱਤੀ ਤੋਂ ਕੁਰਬਾਨ ਕਰਾਂ, ਮਗਰ ਮੌਲਾ ਮੈਂ ਮਾਂ ਹਾਂ ਨਾ, ਮੇਰਾ ਦਿਲ ਇੰਜ ਨਾ ਚਾਹ, ਕਿਵੇਂ ਚਾਹਵਾਂ ਮੇਰੀ ਸੈਣਾ ਦੀ ਇੰਜ ਚਾਹ। ਤੁਹਾਡਾ ਉਸੀ ਮੈਦਾਨ ਵਾਲੇ ਪਾਸੇ ਮੂੰਹ, ਅਸਗਰ ਦਾ ਉਸੀ ਮੇਰੇ ਵਾਲੇ ਪਾਸੇ ਮੂੰਹ, ਜੇ ਤੱਕ ਨਜ਼ਰ ਅੰਦਰ ਆ ਸੀ ਮੈਂ ਪੁੱਤਰ ਦਾ ਚਿਹਰਾ ਤਾਂ ਰਹਿੰਦੀ ਰਹਾ ਸਾਂ, ਸੁਣ ਕੇ ਚੁੱਪ ਕਰ ਗਈ ਹੈ। ਇਸ ਉਮਰ ਦੇ ਬੱਚੇ ਤਾਂ ਮਾਂ ਕਹਿ ਕੋ ਖਿਡਾਉਣ ਵਾਸਤੇ ਹੀ ਨਹੀਂ ਦਿੰਦੀ, ਅੱਲਾ ਜਾਣੇ ਮੇਰੀ ਸੈਣ ਮੌਤ ਦੇ ਪਾਸੇ ਕਿਵੇਂ ਟੋਰ ਹੈ। ਸਦਕੇ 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 ਸਦਕੇ, ਸੈਣ ਰਾਜ਼ੀ ਹੋ ਗਈ, ਸੈਣ ਰਾਜ਼ੀ ਹੋ ਗਈ। ਭਾਈ ਜਾਨ ਸ਼ਬੀਰ ਪੁੱਤਰ ਨੂੰ ਚਾਹ ਕੇ ਟੁਰਨ, ਇੰਨਾ ਬੇਗੈਰਤ ਆਂਦਾ ਡਿੱਠਾ, ਇਹ ਬੇਗੈਰਤ ਹੱਸ ਹੱਸ ਕੇ ਇੱਕ ਬੈਨ ਬਕਵਾਸਾਂ ਕਰ ਗਿਆ, ਦਿਨ ਇਹਦੀ ਕਾਈ ਨਹੀਂ ਮੰਨਣੀ, ਵਿੱਚ ਕਰ ਬਲ ਦੇ ਭਾਵੇਂ ਲੱਖ ਕੁਰਾਨ ਉਠਾਵੇ, ਇਹਦੀ ਮਾਂ ਵੱਲੀ ਆਈ ਰੱਖ ਹੱਥ ਪਾਸੇ ਤੇ, ਆਏ ਕਰ ਚਾ ਜਾ ਨਾ ਮਲ ਬਵੇਂ, ਇਹਦੀ ਮਾਂ ਵੱਲੀ ਆਈ ਰੱਖ ਹੱਥ ਪਾਸੇ ਤੇ, ਇਹ ਵੀ ਉੱਠਦਾ ਬਹਿੰਦਾ ਜਾਵੇ ਬੇਗੈਰਤ ਹੱਸ ਹੱਸ ਕੇ, ਦਿਨ ਇੱਕੋ ਖਤਰਾ ਹੈ ਭੇਣ ਦੀ ਚਾਦਰ ਦਾ, ਆਏ ਇੱਕੋ ਖਤਰਾ ਹੈ ਭੇਣ ਦੀ ਚਾਦਰ ਦਾ, ਕੁਸ ਗਈ ਇਸ ਅੱਬਾਸ ਫਿਰ ਆਏ, ਅੱਜ ਦੀ ਗਿਰ ਵੇਲੇ ਅਸਾਂ ਲੁੱਟਣੀ ਹੈ ਇਹਦੀ ਭੇਣ ਦੀ ਪਾਕ। ਭਾਈ ਜਾਨ ਸ਼ਬੀਰ ਕਰੀ ਭੈਣ, ਇਹ ਬੇਗਰ ਇੱਕ ਬੈਕਵਾ ਦਿਨ ਦੇਖੋ ਕੁਰਾਨ ਮੇਲਾ ਕੀਤੀ ਜਾਂਦਾ, ਸ਼ਬੀਰ ਫਰਮੈਂਦਨ ਕੁਰਾਨ ਉਸ ਲੈ ਚਾਹਵਾਂ ਜਿਹੜਾ ਮੇਰਾ ਗਾਜ਼ੀ ਲਹਾਇਆ ਹੋਵੇ, ਕੁਰਾਨ ਉਸ ਲੈ ਚਾਹਵਾਂ ਜਿਹੜਾ ਮੇਰਾ ਅਕਬਰ ਲਹਾਇਆ ਹੋਵੇ, ਇਹ ਨਾਤੇ ਕਿ ਕੁਰਾਨ ਦਾ ਆਖਰੀ ਵਰਗ ਦੇਂਦੇ ਹੋ ਪਾਣੀ, ਦੇਂਦੇ ਹੋ ਪਾਣੀ, ਆ ਦਿਨ ਪੀਂਦਾ ਆਪ ਹੈ ਨਾ ਬੱਚੇ ਦਾ ਕਰਦੇ, ਫਰਮੈਂਦਨ ਇਹ ਮੰਗੇ ਵੱਧ ਦੇਸੋ, ਇਹ ਮੰਗੇ ਵੱਤ ਦੇ ਸੁਣ, ਅਸਗਰ ਪਾਣੀ ਮੰਗਦਾ ਹੈ, ਬਾਬਾ ਹੁਕਮ ਇਮਾਮ ਹੋਵੇ ਇਨਕਾਰ ਦੀ ਗੁੰਜਾਇਸ਼ ਤਾਂ ਕੋਈ ਨਹੀਂ, ਵਰਨਾ ਮੈਂ ਅਕਬਰ ਫਿਰਾ ਦੇ ਕਾਤਲਾਂ ਤੋਂ ਪਾਣੀ ਮੰਗਾਂ। ਸਦਕੇ ਜਾਵਾਂ, ਇਸ ਘਰ ਦੇ ਛੋਟੇ ਵਾਲੀ ਹੈ, ਇਸ ਘਰ ਦੇ ਵੱਡੇ ਵਾਲੀ ਹੈ, ਮੰਗ ਚਾ ਮੱਤਾਂ ਕੱਲ ਆਖੇ ਨਾ ਉਸ ਕੋਈ ਮੰਗਿਆ ਆਈ, ਮੇਰੇ ਦੇਖੀ ਅੱਲਾ ਵਾਸਤੇ। ਬਾਈ ਸਿਕੰਦਰ ਤ੍ਰੈ ਦਫਾ ਗਰੀਬ ਬਾਬੇ ਦੇ ਹੱਥਾਂ ਦੇ ਉਛਲੇ, ਮੁਸਲਮਾਨੋ ਮੈਂ ਤੱਸਾਂ ਤੇਰੇ ਕੋਲ ਪੁੱਛਣਾ, ਚੋਖਾ ਪਾਣੀ ਪੀ ਪਿਆ ਬੱਚਾ, ਬੋਲ ਕਿਤਨਾ ਪਾਣੀ ਪੀਂਦਾ ਸਗੀਰ, ਤ੍ਰੈ ਉਂਗਲੀਆਂ ਪੁਸ ਪਵਨ ਸਗੀਰ ਦੀ ਪਿਆਸ ਪਛਵੈਂਦੀ ਹੈ। ਅਸਗਰ ਪਾਣੀ ਮੰਗੇ ਉਮਰ ਸਾਧ ਬੇਗੈਰਤ ਹੋਰ ਮਿਲਦੋ ਡਿੱਠਾ, ਤੇ ਮੰਗਦਾ ਜੋ ਪਿਆ ਪਿਲਾ, ਸਖਤ ਪੁੜਾਕੜਾ ਨੀ ਮੇਰੇ ਪਾਸੇ ਦੇਖੇ, ਮੰਗਦਾ ਜੋ ਪਿਆ ਪਿਲਾ, ਤੈਂ ਬਰਦਾਸ਼ਤ ਨਹੀਂ ਕਰਨਾ। ਤ੍ਰੈ ਦਫਾ ਜਾਮ ਚਾਇਸ ਤੇ ਤ੍ਰੈ ਦਫਾ ਡੱਠਾ, ਉਮਰ ਸਾਧ ਦਾ ਤੇ ਏਡਾ ਵੱਡਾ ਤੀਰ ਅੰਦਾਜ਼ ਹੈ, ਬਾਲ ਕੁ ਤੀਰ ਨੇ ਪਿਆ ਮਰੇ ਦਾ, ਗੋ ਜ਼ਾਲੇ ਮਾਇਆ ਤੇ ਤੂੰ ਇੱਕ ਬਾਲ ਸਮਝਣਾ, ਮੈਂ ਤੀਰ ਨੂੰ ਛਿੱਕ ਦੇਣਾ ਸਾਹਮਣੇ ਕਾਲੀ ਕਨਾਤ ਹਲਵੇਂ ਦੀ,
اللہ جانے اس غریب دی ماں ہے، اللہ جانے دی بھینے دی تیر نہ مار، میں پیکا ڈاج سارا دینی ہوں۔ مرحبا، تیر نہ مار میں پیکا ڈاج، اللہ بخت لاوی، تیر نہ مار میں پیکا ڈاج سارا دینی ہوں۔ بس ہی میں آدھا پیتس پانی امتیاں ڈر ڈر کے پڑھ دائیں جی گلا، پیتس پانی میرے آقا دی آواز آنی، اس کر پیتا ہی پانی، خشک زبان تالو نال چھڑا کے دے بابا ہن میری اللہ راسن ماں تے راضی ہے، سیدہ دے میں راضی، میرا نانا راضی، بابا جی جی، ہائے ہائے ہائے، پر میں نے پیتا ہی پانی۔ اچھا نوکراں، ایسا وزنی تیر آئی بھائی ادھے پردہ نہ پا، ایسا وزنی تیر آئی جڑا جنگیں چھ حیوانہ تے استعمال تھی۔ ہائے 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 ہائے، او میں صدقے جاواں پانی پلا کے خیمے دے دروازے تے آئے غریب، میرے آقا دی آواز آندی، اما فضا جی اصغر دی ماں او کن گئی ہے، میری سینا دی جنے ویلے دس گھر میدان ٹورس چھات نہیں دھوپ تے بیٹھی ہے، میرے امام دی آواز آندی جلدی کرو اصغر دی ماں نو بلاؤ، بندے برداشت نہیں کرتے ہو جے لفظ، بھائی جان ماں صاحب اس تو وڈا میں کے پرسند کون کیا پرسی، ماما کم کار اچ مصروف ہوں، بچے نو پینگے سمے دیئے، جنا کم کار تو فارغ ہوں بت بچے نو آ کے پینگے چوچے دیا، ایک کیفیت ہوں ماں دے چاون دی، سردار دے سامنے آئیے سیدہ دے اصغر دی ماں بچڑا پانی پی آئی، میری سین اصغر نو لے آئے ہاتھ تے بلند کیتا ہے گردن لٹکن لگ گئی ہے، رو کے دیے معاف کرے ماں کو نہ یا پتا، روو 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 صغیر دی شہادت دے روو، ہائے آواز آدھی معاف کرے روندا کھڑے میرے امام، رو رو کے کھڑا دے تو رباب کفر بیگانی دی، ذرا پتر کرو جل جل کے احسان کی دئی نہ بہرائی، کھڑی رہی دروازہ او نہیں ماوا دے دیا، صدقے صدقے صدقے، سین راضی ہوئی، ایسا وین کراں ساری رات رو میں، بھائی جان ایو وین سات محرم لئیے شہر کیتا، محرم اچ مک گئی مجلس، کٹھے پتر نو چاہے ٹبے دی گیڑ نالا بیٹھا غریب، سیدہ دے تلوار مینوں پتر دی قبر بنا دے، تلوار دی آواز آئی مولا میں تیرے دشمنا نال لڑن آئی ہے یا تیرے پتراں دیا قبراں بناون آئی ہے، سیدہ دے تلوار مینوں نیک میں پتراں مویا حسین، صدقے میرا ڈیک، رومے رومے حسین دی غربت دا آخری گواہی، قبر بنائی میں رڑک وقت آسمان لڑک کے بیٹھا دے، اللہ میں کیڑا غریب ہائے، میرے نال بچڑا دفن کرواون والا کوئی نہیں، بھائی جان چوتھے آسمان تے جبریل سر تو تاج لا کے سٹے آدھے پال والا اے او حسین جیندا پیگا میں عرش تو گھن آیا، آواز قدرت اے او حسین جبریل آدھے اللہ میں نال بچڑا دفن، جڑے بندہ نہیں روندا وہ آندا ہی نہیں، ایتھے آندا ہی رومن والے، بھائی جان سات قدم دے فاصلے تے آ کھڑے عباس دی شکل بنا کے دوویں ہاتھ متھے تے رکھ گیا دے، مولا نوکر دا سلام، جا
ਜਨਾ ਖਸਨਾ ਮੌਲਾ ਨੌਕਰ ਦਾ ਸਲਾਮ ਮੇਰੇ ਇਮਾਮ ਕਬਜ਼ਾ ਜ਼ੁਲਮਕਾਰ ਤੋਂ ਮੱਥਾ ਚਾਇਆ ਰੋ ਰੋ ਕੇ ਬੈਠਿਆ ਦਿਨ ਮਾੜੇ ਵੀਰ ਦੀ ਸ਼ਕਾਲ ਦਾ ਪਾਕ ਫਰਿਸ਼ਤਾ ਨੇ ਜਲਦੀ ਛੋੜ ਮੈਦਾਨ ਉਹ ਮੱਤਾ ਗਾਜ਼ੀ ਸਮੈਂ ਸੱਕੇ ਕਲੇਜਾ ਕਿਸੇ ਦਾ ਵੀ ਪੱਥਰ ਦਾ ਨਹੀਂ ਆਉਂਦਾ ਕਬਰ ਬਣਾਈਏ ਭਾਈ ਜਾਨ ਕਬਰ ਬਣਾਈਏ ਹੁਣ ਹੱਸ ਕਬਰ ਚ ਲਹਾਵਣਾ ਮੈਡਮ ਦੇਖੀ ਹੁਣ ਹੱਸ ਕਬਰ ਚ ਲਹਾਵਣਾ ਵੱਧ ਫਰਮੈਂਦੇ ਨਾਨਾ ਮੇਰੀ ਗੁਰਬਤ ਦੇਖ ਹੁਣ ਦੀਨ ਬਚ ਪੋਸੀਆ ਨਾਨਾ ਮੇਰੇ ਨਾਲ ਬੱਚੜਾ ਦਫਨ ਕਰਾਉਣ ਵਾਲਾ ਕੋਈ ਨੀ ਜਦਾ ਖਸਨਾ ਨਾਨਾ ਮੇਰੇ ਨਾਲ ਬੱਚੜਾ ਦਫਨ ਕਰਾਉਣ ਵਾਲਾ ਕੋਈ ਨੀ ਪਾਸੇ ਨਾਲ ਵੇਣਾ ਹੈ ਪਰੇਸ਼ਾਨ ਨਥੀ ਮਾਂ ਆ ਗਈ ਹੈ ਘਰਾਂ ਘਿਨਾਓ ਘਿਨਾਓ ਅੱਗੇ ਲਈ ਆਓ ਅੱਗੇ ਲਈ ਆਓ ਮੈਨੂੰ ਵੈਣ ਫੜਨ ਲਿਓ ਇਹ ਉਸ ਮਾਸੂਮ ਦਾ ਝੂਲਾ ਹੈ ਜਿਹੜਾ ਬੋਲ ਨ ਜਾਣ ਬੋਲੀ ਜੇ ਕੋ ਉਮਤ ਤੂੰ ਪਾਣੀ ਆਇਓ ਨਾ ਮਿਲਿਆ ਸੁੰਝ ਕਰ ਗਿਆ ਮਾਂ ਦੀ ਝੋਲੀ ਜਿੰਦਾ ਤੀਰ ਕੋਨੂੰ ਕਦ ਛੋਟਾ ਹਾਏ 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 ਮੈਂ ਨੌਕਰਾਂ ਮੇਰੀ ਲੱਖ ਵਜਾ ਲੈ ਭਾਈ ਜਾਨ ਇੱਕ ਮਿੰਟ ਰੱਖੋ ਚਾ ਇੱਥੇ ਰੱਖੋ ਚਾ ਮੈਂਬਰ ਤੇ ਚਾ ਰੱਖੋ ਜੋ ਉੱਥੇ ਨਹੀਂ ਰੱਖਦੇ ਤਾਂ ਮੈਨੂੰ ਲਿਖਾ ਹੈ ਬਹਿ ਜਾਓ ਮੈਨੂੰ ਦੋ ਵਹਿਣ ਪੜਨ ਲਓ ਬਹਿ ਜਾਓ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੁਸੈਨ ਬਾਦਸ਼ਾਹ ਫਰਮਾਨ ਅੰਮਾ ਮੈਂ ਕਿਹੜਾ ਗਰੀਬ ਉਸੇ ਲਈ ਮੇਰੀ ਸੈਨ ਦਾ ਵਹਿਣ ਆਏ ਰੋ ਰੋ ਕੇ ਬੈਠੀ ਆਦੀ ਹੈ ਮੇਰਾ ਹੱਥ ਨਾ ਹੋਦਾ ਪਾਸੇ ਤੇਰੇ ਨਾਲ ਮੈਂ ਕਬਰ ਖਟਾਵਾ ਉਹ ਮੇਰਾ ਹੱਥ ਨਾ ਤੇਰੇ ਮਜ਼ਹਬ ਵਿੱਚ ਮਾਤਮ ਜਾਇਜ਼ ਹੈ ਜਿਹੜਾ ਬੰਦਾ ਹੁਣ ਤੱਕ ਨਹੀਂ ਰੁਨਾ ਨੀਂਦ ਕੇ ਬੈਠੇ ਤੱਕਦਾ ਨਾ ਸੀ ਅਗਲਾ ਵੈਣ ਐਸਾ ਹੈ ਕਈ ਮਜਲਸੇ ਦੀ ਮੋਹਰ ਲੱਗੀ ਰੋ ਰੋ ਕੇ ਬੈਠੀ ਆਦੀ ਹੈ ਬਹੁ ਆਖੀ ਕਮਰ ਬੜਾ ਦਮ ਸ਼ਲ ਪੁੱਤਰ ਨੂੰ ਕਬਰ ਨਸੀਬ ਹੋਵੀ ਕਬਰ ਨਿਸ਼ਾਨ ਮਿਟਾ ਜਾ ਮੈਂ ਉਜੜ